ਤਲਵੇ ਦੇ ਲਿਆਸ ਇਹ ਗੱਲ ਆਖੀ ਹੈ ਕਿ 600 ਰੁਪਇਆ ਉਹ ਮਰ ਜਸੀ ਬੰਦਾ ਆਸਾਂ ਇੱਥੇ ਇਹ ਪਕਾਈ ਨਹੀਂ ਸਕਿਆ ਲਾ ਕਣਕ ਵੀ ਪਕਾ ਲੈ ਸਾਨੂੰ ਨਾਲ ਥੋੜ੍ਹੀ ਜ਼ਮੀਨ ਹੈ ਤਰੇ ਚੁੱਕੀ ਕੋਠੀ ਹੋਣੀ ਹੈ ਇੱਕ ਜਨਾ ਉਸਨੀ ਬੀਵੀ ਹੈ 4-5 ਬੱਚੇ ਨੂੰ ਕਰਸੀ ਗਿਆ ਪਾਕਿਸਤਾਨ ਕਹਿੰਦੇ ਇੱਕ ਚੁੱਕਣਾ ਨਾ ਕਦੇ ਦੂਆ ਚੁੱਕਣਾ ਨਾ ਇਹ ਦੋ ਕੌਮੀ ਨਜ਼ਰੀਆ ਸੀ ਮੁਲਕ ਬਣਾਉਣ ਵਾਸਤੇ ਕੋ ਮੁਸਲਮਾਨ ਤਾਂ ਹਿੰਦੂ ਮੁਸਲਮਾਨ ਤਾਂ ਗੈਰ ਮੁਸਲਮ ਇੱਥੇ ਕੋ 4-5 ਕੌਮੀ ਨਜ਼ਰੀਆ ਆ ਗਿਆ ਉਹ ਕਿਆ ਕਰਦੇ ਅੱਛਾ ਅੱਛਾ ਇਹ ਹਾਫਿਜ਼ ਸਾਹਿਬ ਹੁਣ ਆਲਮ ਹੈ ਕਿਆਮਤ ਨਹੀਂ ਜਿਹੜੀ ਆ ਰਹੀ ਇਹ ਕਿਆਮਤ ਅਸਾਂ ਪਰ ਵਫਾ ਕੀਤੀ ਅੱਛੀ ਸਹੀ ਲੇਕਿਨ ਤੁਸੀਂ ਮੈਂ ਦੱਸਣਾ ਕਿ 1947 ਜੋ ਆਇਆ ਨਾ ਆਜ਼ਾਦ ਤਹਿਰੀਕ ਵਿੱਚ ਕਿਤੀਆਂ ਜਾਣਾ ਗਈਆਂ ਕਲਮੇ ਪਰੀ ਗਈਆਂ ਅੱਜ ਗਰੀਬ ਆਦਮੀ ਜਾਂ ਪਾਕਿਸਤਾਨ ਜਾਂ ਸ਼ਹਿਰਾਂ ਵਿੱਚ ਹਾਫਿਜ਼ ਸਾਹਿਬ ਉਹ ਮਰ ਗਿਆ ਜਿਹਨੂੰ 2-4 ਬੱਚੇ ਉਹ ਕਿਹੜੀ ਫੀਸ ਦੇਸੀ ਟੂਰਨਾਂ ਦੀ ਫੀਸ ਵੱਖ ਹੈ ਗੈਸ ਨੇ ਵੱਖ ਬਿੱਲ ਹੈ ਬਿਜਲੀ ਦਾ ਬਿੱਲ ਹੈ ਪਾਣੀ ਦਾ ਬਿੱਲ ਹੈ ਪਾਕਿਸਤਾਨ ਇੱਕ ਮੰਡੀ ਬਣਾ ਗਿਆ ਕਿਹੜੀ ਵਾਲਾ ਦੁਬਈ ਦੀ ਮੰਡੀ ਜਾਂ ਇੱਥੇ ਅੱਜ ਸੀ ਕੁਝ ਦੇਸੀ ਬਸ ਕੋਈ ਗਰੀਬ 95% ਗਰੀਬ ਹੈ ਮੈਂ 5% ਵੀ ਕੋਈ ਅਮੀਰ ਨਹੀਂ ਉਹ ਮਾਰੇ ਗਏ ਕੌਣ ਗਰੀਬ ਕੀ ਦੇਖ ਰਿਹਾ ਜ਼ੁਲਮ ਹੋ ਰਿਹਾ ਅੱਜ ਸ਼ੇਖ ਰਸ਼ੀਦ ਪਕੜਿਆ ਗਿਆ ਸਾਫੀ ਪਕੜੇ ਗਏ ਜਿਸ ਜ਼ਬਾਨ ਖੋਲੀ ਨਹੀਂ ਬਚਾ ਲਾ ਲਾ ਉਸ ਵਕਤ ਮੁਖਲਸ ਲੋਕ ਸਨ ਕਾਇਦ ਆਜ਼ਮ ਇੰਗਲਿਸ਼ ਵੀ ਬੋਲਣਾ ਤਾਂ ਜਾਹਿਲ ਆਦਮੀ ਅਸਾਂ ਕਰਨਾ ਉਸ ਜਿਸ ਵਾਰ ਤਾੜੀ ਮਾਰਨੀ ਹੈ ਇੱਥੇ ਜਿਹੜੇ ਸਪੀਕਰ ਵੀ ਬੋਲ ਰਹੇ ਪਤਾ ਲੱਗੀ ਜਾਣਾ ਸੱਚ ਕਿਹੜਾ ਆਖਣਾ ਆਜ਼ਾਦ ਕਸ਼ਮੀਰ ਨੇ ਨਿੱਕਾ ਜਿਹਾ ਕੀਤਾ ਜਿਸ ਮੀਆਂ ਜਾਂ ਤਕਸੀਮ ਕਰ ਰਹੇ ਸਨ ਉਸਨਾਂ ਵਜ਼ੀਰ ਆਜ਼ਮ ਜਿਹੜਾ ਮੌਜੂਦਾ 600-700 ਰੁਪਈਏ 18 ਕਿਲੋ ਦੀ ਗੁੱਥੀ ਹੋਣੀ ਹੈ ਤਾਂ ਉਹ ਕੰਬ ਜਾਣਾ ਉਸੀ ਆਖਦੇ ਨੇ ਪਤਾ ਨਹੀਂ ਕਿਹੜੇ ਕਿਹੜੇ ਨਸ਼ੇ ਕਰਨਾ ਮੈਂ ਤਾਂ ਆਹਨਾ ਅੱਲਾ ਨੇ ਕਰੀਬ ਆਦਮੀ ਮਸਜਦੋਂ ਉਸੀ ਯਾਦ ਅਸ਼ੀਨ ਕਿ ਮੌਲਵੀਆਂ ਦੀ ਤਨਖਾਹ ਮੌਲਵੀ ਐਡਜਸਟ ਹੋਣਾ ਚਾਹੀਦਾ ਮੌਜ਼ਨ ਐਡਜਸਟ ਹੋਣਾ ਚਾਹੀਦਾ ਖਤੀਬ ਐਡਜਸਟ ਹੋਣਾ ਚਾਹੀਦਾ ਅਸਾਂ ਤਾਂ ਮੈਂ ਖਾਣੇ ਗਰਮ ਕਰਨ ਵਾਲੇ ਬੰਦੇ ਅਸਾਂ ਨਾਲ ਤੁਸੀਂ ਦੇਖ ਲਿਓ ਅਸਾਂ ਅੱਲਾ ਦੀ ਰਹਿਮਤ ਅਸਾਂ ਪਰ ਅਸਾਂ ਦਾ ਮਾਲ ਖਾ ਰਹੇ ਨੇ ਕਸ਼ਮੀਰ ਦਾ ਮਾਲ ਵੇਚ ਕੇ ਖਾਣੇ ਨਾਲ ਅਸਾਂ ਹਕਮਰਾਨਾਂ ਕੀ ਹੋਸ਼ ਨੇ ਨਾਖ ਲੈਣੇ ਚਾਹੀਦੇ ਨੇ ਕਿ ਇਸ ਤਰ੍ਹਾਂ ਜਮਾਤਾਂ ਦੂਏ ਬੰਦੇ ਕੀ ਨਹੀਂ ਮਾਰੀ ਸਕਣੀਆਂ ਮੇਰਾ ਜ਼ਾਤੀ ਤਜਰਬਾ ਇਸ ਪਾਰਟੀ ਨਾਲ ਹੈ ਔਰ ਮੈਂ ਅਫਕਾਰ ਨਜ਼ਰੀਆਤ ਇਮਰਾਨ ਖਾਨ ਨੇ ਤਸਲੀਮ ਕਰਨਾ ਕਿਉਂ ਉਸਦਾ ਵਿਜ਼ਨ ਹੈ ਇਸ ਨਾਲ ਆਜ਼ਾਦ ਕਸ਼ਮੀਰ ਦਿੱਤੀ ਜਾਏ ਟੋਟੇ ਨਾ ਇਹ ਕੰਮ ਹੈ ਉਹ ਜਿਸ ਨੇ ਗਲੀ ਨਾ ਮੈਂਬਰ ਪਾਕਿਸਤਾਨੀ ਹਾਂਜੀ ਤਨਵੀਰ ਰਿਆਸ ਇਜ਼ ਵੈਰੀ ਬਿਗ ਮੈਨ ਬੜਾ ਮੁਸਲਮਾਨ ਹੈ ਕਿ ਜਿਸ ਬੰਦੇ ਇਹ ਬੋਝ ਬਰਦਾਸ਼ਤ ਕੀਤਾ 2200 ਦੀ ਗੁੱਥੀ ਇੱਕ ਬੰਦੇ ਖਰੀਦਿਆ ਮਰ ਗਿਆ ਉਸ ਆ ਗਿਆ ਹੁਣ ਕਿਆ ਕਰਸਾਂ 4-3 ਬੱਚੇ ਇੱਕ ਪਿਓ ਉਹ ਲਟਕਿਆ ਮੋਏ ਇੱਕ ਬੱਚਾ ਇੱਕ ਬੰਦਾ ਗਿਆ ਆਟਾ ਲੈਣ ਵਾਸਤੇ ਉਹਨੇ ਆਹ ਕੋਈ ਨਹੀਂ ਆਹ 3 ਦਿਨ ਹੋਏ ਬੱਚੇ ਕੀ ਐ ਕੋਈ ਨਹੀਂ ਆਟਾ ਭਾਈ ਅੱਜ ਨਹੀਂ ਲੱਭਣ ਲਗਾ ਉੱਥੇ ਅਟੈਕ ਆ ਉਹ ਮਰ ਗਿਆ ਬਾਈ ਮੇ ਦੇਖੋ ਜੇ ਆਟੇ ਨਾ ਪਤਾ ਜ਼ਿੰਦਗੀ ਨਹੀਂ ਲਾਈਨ ਆਫ ਕੰਟਰੋਲ ਉਸ ਨੇ ਕੋਲ ਹੈ ਪਰ ਵੀ ਅਸੀਂ ਬਸਨੇ ਹਾਂ ਉੱਥੇ ਪਤਾ ਲੱਗਣਾ ਕਿ ਉੱਧਰ ਕੋ ਕਾਨੂੰਨ ਹੈ ਉੱਧਰ ਇਨਸਾਫ ਹੈ ਗਰੀਬ ਕਿਆ ਖਾਣਾ ਅਮੀਰ ਕਿਆ ਖਾਣਾ ਰੋਟੀ ਇਨਸਾਨ ਖਾਣਾ ਕਿਆ ਅਗਲੇ ਜਾਨਵਰਾਂ ਦਾ ਵੀ ਖਿਆਲ ਰੱਖਣੇ ਨੇ ਸਰ ਅਬ ਤੁਸੀਂ ਦੇਖੋ ਵਜ਼ੀਰ ਖਜ਼ਾਨਾ ਨੇ ਕਿਆ ਨਾ ਵਲੀ ਇਸਾਕ ਡਾਰ ਔਰ ਮੁਜਰਮ ਪਾਕਿਸਤਾਨ ਦਾ ਸਭ ਤੋਂ ਬੜਾ ਇਸ਼ਤਿਹਾਰੀ 75-76 ਕਰੋੜ ਰੁਪਇਆ ਆਪਣੀ ਸੈਲਰੀ ਜਨਾਬ ਜਲਾਸ਼ਨਾ ਇੱਥੇ ਹੁਣ ਤੂੰ ਦੇਸੇ ਪੈਸੇ ਵਜ਼ੀਰ ਖਜ਼ਾਨਾ ਪੈਸੇ ਜਮਸੀ ਬਸ ਲਾ ਤਾਂ ਸਾਰਿਆਂ ਕੋਲ ਪੜੇ ਸਾ ਇੱਕ ਵਕੀਲ ਹੈ ਉਸ ਵੀ ਲਾ ਹੂਆ ਪੜਿਆ ਨਾ ਮੈਂ ਵੀ ਹੂਆ ਪੜਿਆ ਮੈਂ ਵਕੀਲ ਮੈਂ ਵੀ ਲਾ ਹੂਆ ਪੜਿਆ ਨਾ ਅਸਾਗ ਡਾਰ 76 ਕਰੋੜ 55 ਉਸਨੇ ਹੋਰ ਪਰ ਲਾ ਗਏ ਉਸੀ ਕਿਹੜੇ ਜ਼ਿਮਨ ਵਿੱਚ ਜਿਹੜੇ ਅਦਾਰੇ ਪੋੜਨੇ ਪਰ ਇੰਨਾ ਬਾਕੀ ਨਹੀਂ ਹੈਗੀ ਉਹ 75-76 ਕਰੋੜ ਦੱਸਣ ਉਸੀ ਕਿਹੜੇ ਜ਼ੁਮਰੇ ਵੀ ਦਿੱਤਾ ਕਿਆ ਉਹ ਪਾਕਿਸਤਾਨੀ ਖੁਸ਼ਹਾਲ ਕਰੀ ਗਿਆ ਉਸ ਆਪਣੇ ਅੰਦਰੋਂ ਪੈਸੇ ਜੰਮੇ ਬਾਈ ਵਜ਼ੀਰ ਖਜ਼ਾਨਾ ਵੱਟ ਵਜ਼ੀਰ ਖਜ਼ਾਨਾ ਜੀ ਕਿਆ ਵਜ਼ੀਰ ਖਜ਼ਾਨਾ ਸਰ ਤੁਸੀਂ ਇੱਕ ਚੀਜ਼ ਦਾ ਅੰਦਾਜ਼ਾ ਲਾਓ ਕਿ 76-75 ਕਰੋੜ ਜਿਹਾ ਲਿਆ ਉਸ ਇਸ਼ਤਿਹਾਰੀ ਬੰਦਾ ਉਹ ਹੈ ਇਹਨਾਂ ਮਿੰਨਤਾਂ ਕਰ ਗਿਆ ਇਸ਼ਤਿਹਾਰੀ ਜਿਹੜਾ ਤੁਸੀਂ ਆਪਣੇ ਉੱਪਰ 400 ਜ਼ਰ ਤਾਂ ਉਸ ਤੁਸੀਂ ਮੈਨੂੰ ਦੱਸੋ ਡਾਕੂ ਹੀ ਤੁਸੀਂ ਘਰ ਮਸਜਿਦਾਂ ਮਾਮ ਬਣਾਓ ਖਬਰ ਫਲਾਇਆ ਸਰ ਕਿ ਕਾਨੂੰਨ ਖਤਮ ਕਰ ਛੁੜਨੇ ਕਾਨੂੰਨ ਨਹੀਂ ਇਨਸਾਫ ਮੇਰੇ ਕੋਲ 10 ਬੰਦੇ ਨੇ ਤੁਸਾਂ ਪਰ ਮੇਰੀ ਪਾਵਰ ਹੈ ਉਹਨਾਂ ਕੋਲ 15 ਉਹਨਾਂ ਦੀ ਮੇਰੇ ਪਰ ਪਾਵਰ ਹੈ ਇੱਥੇ ਸਰ ਤਕਸੀਮਦਾਰ ਤਕਸੀਮ ਬਦਮਾਸ਼ੀ ਹੈ ਸੱਚਾ ਆਦਮੀ
ਉਹ ਪਕਾਰ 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 ਕੇ ਮਰ ਜਾਂਦਾ ਇੱਕ ਡੁੱਬਣਾ ਵਾਲਾ ਬੰਦਾ ਆਖਰ ਉਸਨੇ ਅੰਗਲੀ ਰਹਿ ਜਾਂਦੀ ਹੈ ਪਿੱਛੇ ਕੋਈ ਬੰਦਾ ਨਹੀਂ ਉਸੇ ਉੱਪਰ ਜਬਟ ਰਿਹਾ ਵਾਲਾ ਜਿਸ ਤਰ੍ਹਾਂ ਬਾਹਰ ਦੇ ਮੁਲਕਾਂ 'ਚ ਮੈਂ ਦੇਖਣਾ ਜਦ ਸਲਾਬ ਆਇਆ ਉਹ ਕਿਸੇ ਰੂੜਨੇ ਪੋੜੀ ਨਹੀਂ ਨਾ ਦੇਣ ਮੈਂ ਉੱਥੇ ਮੌਜੂਦ ਸਾਂ ਇੱਕ ਬੰਗਾਲੀ ਇੱਕ ਔਰਤ ਪੋੜੀ ਇੱਕ ਮੁੰਡਾ ਪੋੜਿਆ ਉੱਥੇ ਆ ਕੇ ਤੂੰ ਕਿਉਂ ਪੋੜਿਆ ਮੈਂ ਉੱਥੇ ਆ ਸਾਂ ਜਾ ਕੇ ਬੜਾ ਝਗੜਾ ਕੀਤਾ ਕੋਈ ਇਨਸਾਨ ਜਾ ਰਿਹਾ ਤੁਹਾਨੂੰ ਕਿਹੜਾ ਪੰਜੋ ਦੇਣ ਇਹ ਪਾਕਿਸਤਾਨ ਵਿੱਚ ਇਹ ਜੇ ਅਸਲ ਨਿਜ਼ਾਮ ਜਾਂ ਹੁਣ ਸ਼ੁਰੂ ਹੈ ਹੁਣ ਇਹੋ ਸ਼ੁਰੂ ਹੈ ਕਿ ਅਸਾਂ ਟਿਕੇ ਰਹੇ ਸਾਂ ਅਤੇ ਅਸਾਂ ਤੁਸਾਂ ਨਹੀਂ ਲੈ ਲਿਆ ਫਿਰ ਜੀ ਕਿਆ ਆਇਆ ਕਿ ਅੱਲਾ ਨਹੀਂ ਹੈ ਉਹ ਅਸਾਂ ਘਰ ਕੋ ਸਾਂ ਅਸਾਂ ਤੁਸਾਂ ਇਹ ਦੁਆ ਮੰਗਦੇ ਹਾਂ ਗਰੀਬ ਮਰ ਗਿਆ ਗਰੀਬ ਪਰ ਜਿਸ ਵੀ ਹੱਥ ਰੱਖਿਆ ਉਹ ਬਚੀ ਇਹ ਜ਼ੁਲਮ ਹੈ ਨੁਮੀਂਦੇ ਚਾਹੁਣ ਉਹਨੇ ਸ਼ੇਖ ਰਸ਼ੀਦ ਇਜ਼ ਵੈਰੀ ਸਿੰਪਲ ਡਰੈਸਰ ਮੈਨ ਗੇੜੀ ਵਾਲੇ ਕੇ ਪਾਸ ਬੈਠਣੇ ਵਾਲਾ ਉਦੋਂ ਟਾਂਗੇ ਵਾਲੇ ਕੋਚਵਾਨ ਕੇ ਸਾਥ ਟਾਂਗਾ ਚਲਾਉਣੇ ਵਾਲਾ ਸੁਜ਼ੂਕੀ ਪਰ ਬੈਠ ਕੇ ਸੁਜ਼ੂਕੀ ਕੋ ਧੱਕਾ ਦੇ ਰਿਹਾ ਅਗਰ ਉਹ ਪਾਣੀ ਮੇ ਜਾ ਰਹੀ ਹੈ ਓਏ ਕੀ ਹੋਇਆ ਖਲਈ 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 ਨਾ ਉਸ ਮੇ ਕੋ ਨਖਰਾ ਹੈ ਅਬ ਦੇਖੋ ਉਸਨੇ ਪੂਰੀ ਜ਼ਿੰਦਗੀ ਉਸਨੇ ਅਵਾਮ ਕੀ ਖਿਦਮਤ ਕੀ ਹੈ ਉਹ ਵੀ ਚਲਾ ਗਿਆ ਆਪ ਵਹੀ ਬਚੇਂਗੇ ਜੋ ਅਦਾਰੇ ਨਹੀਂ ਚਾਹ ਰਹੇ ਕਿ ਹਮ ਹੋਂ ਔਰ ਪਾਕਿਸਤਾਨ ਨਾ ਹੋ ਪਹਿਲਾਂ ਮੁਹੰਮਦ ਰਸੂਲਾ ਕੀ ਬੁਨਿਆਦ ਪਰ ਹੈ ਤੋ ਹਮਾਰਾ ਕਸ਼ਮੀਰ ਅਗਰ ਪਾਕਿਸਤਾਨ ਇਤਨਾ ਦਰੁਸਤ ਹੋਤਾ ਹਮਾਰਾ ਕਸ਼ਮੀਰ ਜੋ ਹੈ ਹਮ ਤੋ ਨਿਸਤਰ ਨਾਬੂਦ ਹੋ ਗਏ ਫਿਰ ਵੀ ਹਮ ਆਪਣੇ ਵਜ਼ੀਰ ਆਜ਼ਮ ਕੋ ਗਰੀਬ ਮੈਂ ਬੇਸ਼ੱਕ ਹਮ ਗਰੀਬ ਹੈ ਦਿਲ ਕੇ ਬਾਦਸ਼ਾਹ ਲੇਕਿਨ ਹਮ ਇਹ ਸੋਚ ਰਹੇ ਕਿ ਗਰੀਬ ਕੇ ਬਾਰੇ ਮੇਂ ਜੋ ਸੋਚਣੇ ਵਾਲਾ ਹੈ ਆਪਣੇ ਕਮਰੇ ਮੇਂ ਬੈਠ ਕੇ ਆਪਣੇ ਦਫ਼ਤਰ ਮੇਂ ਬੈਠ ਕੇ ਵੋ ਇਨਸਾਨ ਹੈ ਇਨਕੋ ਉਠਾ ਕੇ ਕਿਆ ਕਰੇਂਗੇ ਮੁਝੇ ਬਤਾਏ ਸਾਗਡਾਰ ਕਾ ਕਿਆ ਕੀਆ ਇਹਨੂੰ ਵੋ ਬੜਾ ਇਸ਼ਤਿਹਾਰੀ ਥਾ ਸ਼ੇਖ ਰਸ਼ੀਦ ਸੇ ਦੂਸਰੇ ਤੀਸਰੇ ਅਗਰ ਯੇ ਵੀ ਇਸ਼ਤਿਹਾਰੀ ਹੈ ਅਗਰ ਯੇ ਵੀ ਆਇਨ ਕੇ ਇਸ਼ਤਿਹਾਰੀ ਹੈ ਤੋ ਫਿਰ ਬੜਾ ਦਹਿਸ਼ਤਗਰਦ ਹੈ ਅਸਾਗਡਾਰ ਜਿਸ ਕੋ 75-76 ਕਰੋੜ ਦੀਏ ਕਿਸ ਚੀਜ਼ ਕੀ ਮਦ ਮੇਂ ਦੀਏ ਹਮ ਸਾਰੇ ਯੇ ਮੁਤਾਲਬਾ ਕਰਤੇ ਉਨ ਅਦਾਰੋਂ ਸੇ ਜੋ ਇਸ ਮੁਲਕ ਕੇ ਮਹਾਫਜ਼ ਹੈ ਕਿਆ ਆਇਆ ਕਿ ਵਹਾਂ ਸਾਗਡਾਰ ਆਪ ਸਭ ਕਾ ਕਿਆ ਬਣ ਗਿਆ ਕਿਸ ਜ਼ਿਮਨ ਮੇਂ ਦੀਏ ਯੇ ਬਤਾ ਦੇ ਛੋੜੇ ਇਨਕੋ ਪਕੜਾ ਕਿਉਂ ਹੈ ਯੇ ਲੈਣੇ ਦੇ ਯਹਾਂ ਇਨਸਾਨ ਤੋ ਮਿਲਤਾ ਹੀ ਨਹੀਂ ਹੈ ਇਨਸਾਨ ਕੋ ਇਸ ਤਰ੍ਹਾਂ ਖੁਫੀਆ ਕਰਕੇ ਜ਼ਬਾ ਕੀਆ ਜਾਤਾ ਹੈ ਨਾ ਕਿਉਂਕਿ ਆਪਕੇ ਪਾਸ ਕਰੂੰ ਨਾ ਆਪ ਹਮੇ ਕਿਆ ਪਾਵਰ ਦੇਂਗੇ ਆਪ ਕਹਿੰਗੇ ਮੇਰੇ ਪਾਸ ਹੀ ਪਾਵਰ ਹੈ ਯੇ ਜੋ ਅਰਜੈਂਟ ਪਾਵਰ ਲੇਤੇ ਨਾ ਯੇ ਲੋਕ ਜਬ ਸਟਿਕ ਯਹੀ ਦੇਖ ਲੈ ਆਪ ਫੌਜੀ ਕੋ ਦੇਖ ਹਮਾਰੇ ਹਮਾਰੇ ਸਪਾ ਸਲਾਰ ਜਬ ਜੋ ਸਟਿਕ ਦੇਤੇ ਨਾ ਬਿਲਕੁਲ ਬੇਜਾਨ ਬੇਸਹਾਰਾ ਹੋ ਜਾਤੇ ਉਸੀ ਵਕਤ ਅੱਲਾ ਕੀ ਲਾਠੀ ਬੜੀ ਬੇਵਾਜ਼ ਹੈ ਸਟਿਕ ਤੋ ਅੱਲਾ ਕੀ ਹੈ ਅਗਰ ਪਾਕਿਸਤਾਨ ਮੇਂ ਕਿਸੇ ਨੇ ਜੀਣਾ ਹੈ ਤੋ ਵੋ ਯਹੀ ਹੈ ਕਿ ਅੱਲਾ ਔਰ ਅੱਲਾ ਕੇ ਰਸੂਲ ਕਾ ਕਾਨੂੰਨ ਨਾਫਜ਼ ਹੋ ਨਹੀਂ ਤੋ ਆਫਜ਼ ਸਾਹਿਬ ਆਪ ਹੀ ਦਿਨ ਹੈ ਨਾ ਇਹ ਦਿਨ ਕੋ ਵੀ ਤਾਰੇ ਨਜ਼ਰ ਆ ਰਹੇ ਗਰੀਬੋ ਕੋ ਫਾਂਸੀ ਲੱਗ ਰਿਹਾ ਕੋ ਫੰਦੇ ਮੈਂ ਕੋ ਬੱਚੇ ਕੋ ਮਾਰ ਕੇ ਖੁਦ ਮਰ ਰਿਹਾ ਹੈ ਇਹ ਦੇਖ ਲੈ ਬੁਜ਼ਦਿਲ ਲੋਕ ਉਹ ਬੁਜ਼ਦਿਲ ਲੋਕ ਹੈ ਕਿਉਂਕਿ ਰੋਜ਼ੀ ਤੋ ਰੱਬ ਨੇ ਦੇਣੀ ਹੈ ਲੇਕਿਨ ਉਹ ਜੇ ਆਪਣਾ ਰਿਕਾਰਡ ਇਤਜਾਜ ਰਿਕਾਰਡ ਕਰਾ ਰਿਹਾ ਹੈ ਕਿ ਜ਼ਾਲਮੋ ਕੁਛ ਤੋ ਦੇਖ ਕਰ ਹੋਸ਼ ਕਰੋ ਜ਼ਰੂਰਤ ਹਮਾਰੇ ਜੁਡੀਸ਼ਰੀ ਨੇ ਵੀ ਹੈ ਨਜ਼ਰੀਆ ਜ਼ਰੂਰਤ ਹਮਾਰੇ ਹਰ ਜਗ੍ਹਾ ਜੀ ਹਰ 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 ਉਸਮੇ ਹੈ ਆਪ ਜੇ ਦਫ਼ਤਰ ਮੇਂ ਮੈਂ ਖੜਾ ਹੋਊਂਗਾ ਆਪ ਆਏਂਗੇ ਆਪਕਾ ਕੋਈ ਭਾਈ ਹੈ ਵਹਾਂ ਬੜਾ ਉਹ ਕਹੇ ਸਰ ਆ ਜਾਏ ਆ ਜਾ ਆ ਜਾਏ ਮੈਂ ਦੇਖਤਾ ਰਹੂੰਗਾ ਉਸਕੋ ਯੇ ਵੀ ਪਤਾ ਨਹੀਂ ਹੈ ਕਿ ਜੇ ਮੁਝੇ ਯੇ ਕਹੇਗਾ ਜੇ ਜਾਇਲ ਹੈ ਕਿਉਂਕਿ ਮੈਂ ਆਪਣੀ ਡਿਊਟੀ ਸੇ ਗਾਫਲ ਹੂੰ ਹਰ ਅਦਾਰਾ ਬੇਰ ਹਰ ਰਵੀ ਕਾ ਸ਼ਿਕਾਰ ਹੈ ਕੋਈ ਪੁੱਛਣੇ ਵਾਲਾ ਨਹੀਂ ਹੈ ਸ਼ੇਖ ਰਸ਼ੀਦ ਕੋ ਪਕੜ ਲਿਆ ਇਸਾਕ ਡਾਰ ਕੋ ਨਵਾਜ਼ ਦਿਆ ਯਹਾਂ ਕਾ ਆਲਮ ਯੇ ਹੈ ਅਬ ਯੇ ਦੇਖੇ ਕਿ ਸਾਫੀਓ ਕੋ ਦੂਸਰੇ ਮੁਲਕ ਮੇਂ ਭੇਜ ਕਰ ਜ਼ਬਾ ਕੀਆ ਜਾਤਾ ਹੈ ਸਰੇਆਮ ਉਨਕੇ ਸਬੂਤ ਮਿਲਤੇ ਹੈ ਤੋ ਵੋ ਲੋਕ ਬਾਹਰ ਜਾ ਕੇ ਆਰਾਮ ਸੇ ਬੈਠੇ ਹੋਏ ਵੋ ਵਿਚਾਰੇ ਸਾਫੀਓ ਕਾ ਕਿਆ ਜੁਰਮ ਥਾ ਜਿਨਕੋ ਜਿਸਕੋ ਬਾਹਰ ਭੇਜ ਕੇ ਵਹਾਂ ਉਸਕੋ ਨਿਸ਼ਤ ਨਬੂਦ ਕੀਆ ਕਿਆ ਵੋ ਮਰ ਗਿਆ ਵੋ ਜੀ ਰਿਹਾ ਹੈ ਮਰ ਤੋ ਯੇ ਗਏ ਜੋ ਮਾਰ ਰਹੇ ਮਾਰੇਗਾ ਅੱਲਾ ਅਗਰ ਸਲਤਨਤ ਬਚਾਉਣੀ ਹੈ ਮੁਲਕ ਬਚਾਉਣਾ ਡਿਫਾਲਟਰ ਸੇ ਬਚਾਉਣਾ ਤੋ ਇੱਕ ਔਰ ਸ਼ੇਖ ਵੋ ਲੈ ਆਏ ਸ਼ੌਕਤ ਕਿਆ ਨਾਮ ਹੈ ਉਸਕਾ ਸਾਗਡਾਰ ਉਹ ਸਾਗਡਾਰ ਸਾਹਿਬ ਦੋ ਡਾਰ ਆ ਗਏ ਪਾਕਿਸਤਾਨ ਇਨਸ਼ਾਅੱਲਾ ਆਟਾ ਕਿਆ ਨਮਕ ਵੀ ਨਹੀਂ ਮਿਲੇਗਾ ਖੇਵੜ ਕਾ ਨਮਕ ਖਤਮ ਹੋ ਜਾਏਗਾ ਕੋਈ ਗੌਰਮੈਂਟ ਨਹੀਂ ਹੈ ਕੋਈ ਰਿਟ ਗੌਰਮੈਂਟ ਕੀ ਨਹੀਂ ਹੈ ਆਫ ਸਾਹਿਬ ਜ਼ੁਲਮ ਹੈ ਗਰੀਬ ਮਰ ਰਹੇ ਹੈ ਖੁਦਕਸ਼ੀ ਕਰ ਰਹੇ ਆਪ ਸ਼ੇਖ ਰਸ਼ੀਦ ਕੋ ਉਠਾ ਲਿਆ ਮਲੰਗ ਕੋ ਉਹ ਸ਼ੇਖ ਰਸ਼ੀਦ ਕਾ ਕਿਆ ਕਸੂਰ ਹੈ ਸ਼ਾਇਦ ਲਾਇਲ ਵੇਲੀ ਨਜ਼ਰ ਆਤੀ ਹੋ ਤੋ ਮੈਂ ਆਪ ਕੀ ਵਿਸਾਦਤ ਸੇ ਯੇ ਬਜ਼ੁਰਗ ਵੀ ਆ ਗਏ ਯੇ ਜੋ ਜਹਾਂ ਬੈਠੇ ਹੈ ਬਨਾ ਕੀ ਪੱਟੀ ਹੈ ਹਮ ਹਲਕਾ ਨਿਕਿਆਲ ਸੇ ਤਲਕਦਾ ਆਜ਼ਾਦ ਕਸ਼ਮੀਰ ਸੇ ਲੇਕਿਨ ਇਤਨਾ ਰੋਤਾ ਹੂੰ ਮੈਂ ਸੱਚੀ ਬਤਾਊਂ ਆਪਕੋ ਕਿਸੀ ਜਮਾਤ ਸੇ ਕੋਈ ਦਿਲਚਸਪੀ ਨਹੀਂ ਰਹੀ ਹੈ ਬਿਲਕੁਲ 35 ਸਾਲ
پھر آکے کی سیاست کی ہے سکندر یاد صاحب کے خلاف اپوزیشن، لیکن اتنا دل کبھی نہیں بجا ہے جو ابھی. میں تو یہ کہہ رہا ہوں ہم بھی مجرم ہیں، ہم ایسے ایسے لوگوں کو آگے لا رہے ہیں. اب یہ پی ٹی آئی والوں نے 600 ایک تھیلی پر اپنے اوپر وہ لیا ہے، تو کتنا بڑا وزیر اعظم ہے ہمارا. میں کہتا ہوں میں اس پارٹی کو ہوں، میں بار بار کہہ رہا ہوں کہ میں یہ کہہ رہا ہوں کہ مجھے نظر آ رہا وہ انسان ہے.